ਚਲੋ ਕੈਨੇਡਾ ਵਿੱਚ ਇੱਕ ਵਾਰ ਫਿਰ ਆਪ ਸਭ ਦਾ ਸਵਾਗਤ ਹੈ ਜੀ। ਸਿਮਰਤ ਗਰੇਵਾਲ ਵੱਲੋਂ ਆਪ ਸਭ ਨੂੰ ਸਤਿ ਸ਼੍ਰੀ ਅਕਾਲ। ਇੱਕ ਵਾਰ ਫਿਰ ਤੁਹਾਡੇ ਲਈ ਇਮੀਗ੍ਰੇਸ਼ਨ ਟਿਪਸ ਲੈ ਕੇ ਹਾਜ਼ਰ ਹੋਏ ਹਾਂ। ਮੇਰੇ ਨਾਲ ਅੱਜ ਫਿਰ ਸਟੂਡੀਓ ਵਿੱਚ ਹਾਜ਼ਰ ਨੇ ICC ਇਮੀਗ੍ਰੇਸ਼ਨ ਤੋਂ ਮਨੂ ਦੱਤਾ ਜੀ। ਮਨੂ ਦੱਤਾ ਜੀ, ਤੁਹਾਡਾ ਸਵਾਗਤ ਹੈ ਜੀ। ਥੈਂਕ ਯੂ ਵੈਰੀ ਮਚ ਸਿਮਰਤ ਸਾਹਿਬ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਤੇ ਪ੍ਰੋਗਰਾਮ ਦੇਖਣ ਵਾਲੇ ਸਾਰੇ ਹੀ ਭੈਣਾਂ ਭਰਾਵਾਂ ਨੂੰ ICC ਇਮੀਗ੍ਰੇਸ਼ਨ ਦੀ ਸਮੁੱਚੀ ਟੀਮ ਵੱਲੋਂ MD ਤੇ RD ਵੱਲੋਂ ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ, ਨਮਸਕਾਰ ਤੇ ਆਦਬ ਜੀ। ਸਤਿ ਸ਼੍ਰੀ ਅਕਾਲ ਜੀ। ਆਪਾਂ ਸ਼ੁਰੂ ਕਰਦੇ ਹਾਂ ਜਿਹੜਾ ਹੁਣ ਰੀਸੈਂਟਲੀ ਜਿਹੜਾ ਫੈਡਰਲ ਸਕੋਰ ਆਇਆ 478, ਪਹਿਲਾਂ ਤਾਂ ਉੱਥੇ ਸ਼ੁਰੂ ਕਰਦੇ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਸਿਮਰਤ ਜੀ, ਬੇਸਿਕਲੀ ਹੋਇਆ ਕੀ ਸੀਗਾ ਕਿ 4 ਮਾਰਚ ਲਾਸਟ ਡਰਾ ਗਿਆ ਸੀਗਾ, ਜਿਹੜਾ ਸਕਿਲਡ ਵਰਕਰ ਵਾਲਾ ਡਰਾ ਸੀਗਾ। ਉਹ 471 ਪੁਆਇੰਟਸ ਤੇ ਗਿਆ ਸੀਗਾ। ਉਸ ਤੋਂ ਬਾਅਦ ਮਾਰਚ, ਅਪ੍ਰੈਲ, ਮਈ ਜਿੰਨੇ ਵੀ ਡਰਾਜ਼ ਹੋਏ ਉਹ ਸਾਰੇ ਕੈਨੇਡੀਅਨ ਐਕਸਪੀਰੀਅੰਸ ਕਲਾਸ ਨੂੰ ਟਾਰਗੇਟਡ ਸੀਗੇ। ਸੋ ਐਸੇ ਕਰਕੇ 471 ਤੋਂ ਸਕੋਰ ਚੱਲਦਾ ਥੱਲੇ 431 ਤੇ ਆ ਗਿਆ ਸੀ। ਸੋ ਹੁਣ ਆ ਜਿਹੜਾ ਲੇਟੈਸਟ ਡਰਾ ਆਇਆ, ਹੁਣ ਬੇਸਿਕਲੀ ਗਵਰਨਮੈਂਟ ਇਜ਼ ਪਲੈਨਿੰਗ ਕਿ ਪੈਂਡੈਮਿਕ ਤੋਂ ਅਸੀਂ ਬਾਹਰ ਆਉਣ ਲੱਗੇ ਹਾਂ, ਲਾਕਡਾਊਨ ਖੁੱਲ੍ਹਣ ਲੱਗੇ ਹੈ। ਸੋ ਨਾਓ ਦੇ ਵਾਂਟ ਕਿ ਅਸੀਂ ਬਾਹਰ ਵਾਲੇ ਜਿਹੜੇ ਐਪਲੀਕੈਂਟ ਸੀਗੇ, ਸਕਿਲਡ ਵਰਕਰ ਸੀਗੇ, ਅਸੀਂ ਵੀ ਵਾਂਟ ਦੈਮ ਐਜ਼ ਵੈਲ, ਬਿਕੋਜ਼ ਉਹਨਾਂ ਤੇ ਵੀ ਫੋਕਸ ਹੈਗਾ। ਕੱਲਾ ਸਟੂਡੈਂਟਸ ਦੇ ਉੱਤੇ ਜਾਂ ਜਿਹੜੇ ਇੰਟਰਨੈਸ਼ਨਲ ਵਰਕਰਸ ਇਸ ਟਾਈਮ ਜਾਂ ਫੋਰਨ ਵਰਕਰਸ ਇਸ ਟਾਈਮ ਕੰਮ ਕਰ ਰਹੇ, ਕੱਲਾ ਉਹਨਾਂ ਤੇ ਫੋਕਸ ਨਹੀਂ ਹੈਗਾ। ਸੋ ਹੁਣ ਗਵਰਨਮੈਂਟ ਨੇ ਆਪਣੀ ਪ੍ਰਾਇਰਟੀਜ਼ ਵਧਾਈਆਂ ਹੈਗੀਆਂ, ਇਸ ਕਰਕੇ ਆ ਜਿਹੜਾ ਡਰਾ ਲੇਟੈਸਟ ਐਕਸਪ੍ਰੈਸੈਂਟਰੀ ਡਰਾ ਗਿਆ ਹੈਗਾ 478 ਪੁਆਇੰਟਸ ਤੇ ਗਿਆ। ਹੁਣ ਇਹਦੇ ਤੋਂ ਦੋ ਚੀਜ਼ਾਂ ਨਿਕਲ ਕੇ ਆਉਂਦੀਆਂ ਸਿਮਰਤ ਜੀ। ਇੱਕ ਤਾਂ ਸਟੂਡੈਂਟਸ ਜਿਹੜੇ ਟੇਕਨ ਫॉर ਗ੍ਰਾਂਟਡ ਲੈ ਕੇ ਬੈਠ ਗਏ ਸੀਗੇ ਕਿ ਅਸੀਂ ਤੇ ਪਿਕ ਹੋ ਹੀ ਜਾਵਾਂਗੇ। ਜਿਹੜੇ ਗ੍ਰੇਡ 12 ਵਾਲੇ ਵੀ ਸੀਗੇ ਉਹ ਵੀ ਸੋਚ ਰਹੇ ਸੀਗੇ ਕਿ ਅਸੀਂ 425 ਈਵਨ 8777 ਦੇ ਨਾਲ ਜੇ ਸਾਡਾ ਸਕੋਰ ਬਣ ਰਿਹਾ ਤੇ ਚਾਂਸਸ ਹੈਗੇ ਨੇ ਕਿ ਪਿਕ ਹੋਣ ਦੇ ਚਾਂਸਸ ਬੜੇ ਬ੍ਰਾਈਟ ਹੈਗੇ ਨੇ। ਹੁਣ ਦੇ ਹੈਵ ਟੂ ਥਿੰਕ ਟਵਾਈਸ ਕਿ ਕਿਹੜੀਆਂ ਆਪਸ਼ਨਸ ਉਹਨਾਂ ਵਾਸਤੇ ਵਰਕ ਕਰਨਗੀਆਂ, ਬਿਕੋਜ਼ ਕੱਲਾ ਜੇ ਓਨਟਾਰੀਓ ਦੇ ਵਿੱਚ ਬੈਠੇ ਹੋਏ ਨੇ ਜਾਂ ਕੱਲਾ BC ਦੇ ਵਿੱਚ ਬੈਠੇ ਹੋਏ ਨੇ, ਦੇ ਥਿੰਕਿੰਗ ਕਿ ਮੇਰਾ ਓਨਟਾਰੀਓ PNP ਜਾਂ BC PNP ਦੇ ਵਿੱਚ ਇੰਪਲੋਇਰ ਡਰਿਵਨ ਸਟਰੀਮਸ ਦੇ ਵਿੱਚ ਪਿਕ ਹੋ ਜਾਏਗਾ, ਉਹ ਅੱਜ ਦੀ ਤਰੀਕ ਦੇ ਵਿੱਚ ਮੁਸ਼ਕਲ ਹੋ ਗਿਆ। ਬਿਕੋਜ਼ ਮਾਰਚ ਦੇ ਵਿੱਚ ਜਿਹੜਾ ਪਹਿਲਾ ਡਰਾ ਨਿਕਲਿਆ ਸੀਗਾ ਉਹਦੇ ਵਿੱਚ ਤਕਰੀਬਨ 1250 ਐਪਲੀਕੇਸ਼ਨਸ ਪਿਕ ਹੋ ਗਈਆਂ। ਹੁਣ ਲਾਸਟ ਈਅਰ 2019 ਦੇ ਵਿੱਚ ਟੋਟਲ 1500 ਪਿਕ ਹੋਈਆਂ। ਜੇ 250-300 ਐਪਲੀਕੇਸ਼ਨ ਹੋਰ ਪਿਕ ਵੀ ਹੋਣਗੀਆਂ, ਉਹ ਕਦੋਂ ਹੋਣਗੀਆਂ? ਹੁਣ 80,000 ਬੱਚਾ ਜਿਹੜਾ ਬੈਠਾ ਜਾਂ ਲੱਖ ਬੱਚਾ ਜਿਹੜਾ ਇਹੀ ਸੋਚ ਕੇ ਬੈਠਾ ਕਿ ਮੈਂ ਓਨਟਾਰੀਓ PNP ਦੇ ਵਿੱਚ ਪਿਕ ਹੋ ਜਾਊਂਗਾ ਇੰਪਲੋਇਰ ਡਰਿਵਨ ਸਟਰੀਮ ਦੇ ਵਿੱਚ, ਉਹ ਥੋੜਾ ਜਿਹਾ ਟੀਡੀਐਸ ਲੱਗ ਰਿਹਾ। ਸੋ ਬੱਚਿਆਂ ਵਾਸਤੇ ਇੱਕੋ ਹੀ ਚੀਜ਼ ਅਸੀਂ ਰਿਕਮੈਂਡ ਕਰਦੇ ਹਾਂ ਕਿ ਪਲਾਨ ਯੋਰ ਫਿਊਚਰ ਵੈਰੀ ਵੈਲ, ਥਿੰਕ ਟਵਾਈਸ ਕਿ ਕਿਹੜੀ ਆਪਸ਼ਨਸ ਤੁਹਾਡੇ ਵਾਸਤੇ ਬੈਸਟ ਵਰਕ ਕਰਨਗੀਆਂ। ਤੁਹਾਡੀ ਜੇ 478 ਅੱਜ ਡਰਾ ਚਲਾ ਗਿਆ ਹੈਗਾ, ਮਤਲਬ ਲੇਟੈਸਟ ਜੂਨ ਦਾ ਜੁਲਾਈ ਵਾਲਾ ਡਰਾ, ਤੇ ਤੁਹਾਡੇ ਵਾਸਤੇ ਕਿਹੜੀਆਂ ਆਪਸ਼ਨਸ ਐਗਜ਼ਿਸਟ ਕਰ ਰਹੀਆਂ? ਹਾਊ ਡੂ ਯੂ ਥਿੰਕ ਕਿ ਯੂ ਵਿਲ ਕੁਆਲੀਫਾਈ? ਤੁਸੀਂ ਆਈਲੈਟਸ ਦਾ ਸਕੋਰ ਕਿੰਨਾ ਕਰ ਸਕਦੇ ਹੋ? ਡੂ ਯੂ ਥਿੰਕ ਤੁਸੀਂ 8777 ਲੈ ਸਕਦੇ ਹੋ, ਜਾਂ ਤੁਹਾਨੂੰ ਪਤਾ ਕਿ ਤੁਹਾਡੇ 6 ਹੀ ਆਣੇ ਜਾਂ 6.5 ਹੀ ਆਣੇ? ਬਹੁਤ ਮਿਹਨਤ ਕਰੋਗੇ ਤੇ 7 ਟੱਚ ਕਰ ਜਾਓਗੇ, ਬਟ 4 ਮੋਡਿਊਲਸ ਦੇ ਵਿੱਚ 7 ਇਜ਼ ਇਟ ਪੋਸੀਬਲ? ਸੋ ਯੂ ਹੈਵ ਟੂ ਸਿਟ ਡਾਊਨ ਵਿਦ ਯੋਰ ਕੰਸਲਟੈਂਟ, ਪਲਾਨ ਇਟ ਆਊਟ ਕਿ ਕਿਹੜੀਆਂ ਆਪਸ਼ਨਸ ਤੁਹਾਡੇ ਵਾਸਤੇ ਵਰਕ ਕਰਨਗੀਆਂ। ਅੱਜ ਦੀ ਤਰੀਕ ਦੇ ਵਿੱਚ ਸਿਮਰਤ ਸਾਹਿਬ ਜਿਹੜੇ ਵਰਕ ਪਰਮਿਟ ਹੈਗਾ, ਪੋਸਟ ਗ੍ਰੈਡ ਵਰਕ ਪਰਮਿਟ, ਉਹ 3 ਸਾਲ ਦਾ ਹੀ ਹੈਗਾ। ਇਹ ਜਿਹੜਾ ਸਾਰਾ ਲਾਕਡਾਊਨ ਹੋਇਆ ਇਹਦੇ ਕਰਕੇ ਕੋਈ ਵਰਕ ਪਰਮਿਟ ਹਲੇ ਵਧਿਆ ਨਹੀਂ ਹੈਗਾ। ਸੋ ਬੱਚਿਆਂ ਦਾ 3 ਇਅਰਸ ਦਾ, ਸੋ 3 ਇਅਰਸ ਦੇ ਵਿੱਚ 4-6 ਮਹੀਨੇ ਨਿਕਲ ਗਏ ਨੇ। ਯੂ ਹੈਵ ਟੂ ਪਲਾਨ ਇਟ ਆਊਟ। ਕहीं ਇਸ ਤਰ੍ਹਾਂ ਨਾ ਹੋਵੇ ਕਿ 4-6 ਮਹੀਨੇ ਹੋਰ ਨਿਕਲ ਜਾਣ ਕਿ ਤੁਹਾਡਾ ਸਾਲ ਨਿਕਲ ਜਾਵੇ ਤੇ ਤੁਹਾਨੂੰ ਸਮਝ ਨਾ ਆਵੇ ਕਿ ਮੈਂ ਕਿਹੜੀਆਂ ਆਪਸ਼ਨਸ ਵਰਕ ਕਰਨੀਆਂ ਹੈਗੀਆਂ। ਕਿਉਂਕਿ ਓਨਟਾਰੀਓ ਦੇ ਵਿੱਚ ਜਾਂ ਕੈਨੇਡੀਅਨ ਐਕਸਪੀਰੀਅੰਸ ਕਲਾਸ ਜਾਣ ਵਾਸਤੇ ਤੁਹਾਨੂੰ OAB ਦੀ ਜੌਬ ਚਾਹੀਦੀ ਹੈਗੀ ਹੈ। O ਕੈਟੇਗਰੀ ਇਜ਼ ਡਾਇਰੈਕਟਰ ਲੈਵਲ ਜੌਬਸ, A ਕੈਟੇਗਰੀ ਇਜ਼ ਮੈਨੇਜਰ ਲੈਵਲ ਜੌਬਸ, ਜਿਹੜੀਆਂ B ਲੈਵਲ ਜੌਬਸ ਹੈਗੀਆਂ ਉਹ ਟੈਕਨੀਕਲ ਜਾਂ ਸੁਪਰਵਾਈਜ਼ਰ ਜੌਬਸ ਹੈਗੀਆਂ। ਐਂਡ ਐਵਰੀਬਡੀ ਕੈਨ ਨਾਟ ਕੁਆਲੀਫਾਈ। ਗ੍ਰੇਡ 12 ਦੇ ਨਾਲ ਤੁਸੀਂ O ਲੈਵਲ ਦੀਆਂ ਜਾਂ A ਲੈਵਲ ਦੀਆਂ ਜੌਬਸ ਵਾਸਤੇ ਕੁਆਲੀਫਾਈ ਨਹੀਂ ਕਰਦੇ, ਤੁਸੀਂ B ਲੈਵਲਸ ਵਾਸਤੇ ਕੁਆਲੀਫਾਈ ਕਰਦੇ ਹੋ, ਬਿਕੋਜ਼ ਦੇ ਨੀਡ ਸਰਟਨ ਲੈਵਲ ਆਫ ਐਜੂਕੇਸ਼ਨ ਐਂਡ ਸਰਟਨ ਲੈਵਲ ਆਫ ਐਕਸਪੀਰੀਅੰਸ ਐਜ਼ ਵੈਲ ਬਿਫੋਰ ਯੂ ਗੈਟ ਇਨਟੂ ਦੋਜ਼ ਜੌਬਸ। ਸੋ B ਜੌਬ ਮਿਲਦੀ ਪਈ ਹੈ। ਹੁਣ B ਇੰਨੀਆਂ ਲੇਆਫਸ ਹੋਈਆਂ, ਤੁਹਾਨੂੰ ਕਿੱਥੇ ਜੌਬ ਮਿਲ ਰਹੀ ਹੈ? ਜੇ ਤੇ ਮਿਲ ਰਹੀ ਹੈ ਗ੍ਰੇਟ, ਉਸੇ ਇੰਪਲੋਇਰ ਨਾਲ ਪੂਰੇ ਟਿਕ ਕੇ ਕੰਮ ਕਰੋ, ਪੂਰੀ ਸਿੰਸੀਅਰਿਟੀ ਨਾਲ ਕੰਮ ਕਰੋ, ਪੂਰੀ ਓਨੈਸਟੀ ਨਾਲ ਕੰਮ ਕਰੋ, ਐਂਡ ਉਸ ਇੰਪਲੋਇਰ ਨੂੰ ਵੀ ਕਹੋ ਕਿ ਤੁਹਾਨੂੰ LMIA ਕਰਵਾ ਕੇ ਦੇਣ। ਇੱਥੇ ਸਿਮਰਤ ਸਾਹਿਬ LMIA ਦਾ, ਹਾਂਜੀ, ਇੱਥੇ ਇੱਕ ਹੋਰ ਬਿਲਕੁਲ ਤੁਸੀਂ LMIA ਨੂੰ ਠੀਕ ਪਿਕ ਕਰ ਲਿਆ ਜੀ। ਇੱਥੇ ਬਹੁਤ ਕੁਝ ਚੱਲ ਰਿਹਾ ਸੀਗਾ ਕਿ ਕੈਸ ਰਹੀਆਂ ਚੱਲ ਰਹੀਆਂ ਸੀਗੀਆਂ ਕਿ LMIA ਹੋ ਹੀ ਨਹੀਂ ਰਹੇ, LMIA ਪ੍ਰੋਸੈਸ ਹੀ ਨਹੀਂ ਹੋ ਰਹੇ ਸਰਵਿਸ ਕੈਨੇਡਾ। ਤੁਸੀਂ ਉਹੀ ਕਲੀਅਰ ਕਰੋ ਵੀ ਕੀ LMIA ਹੋ ਰਹੀਆਂ ਜਾਂ ਕੀ ਉਹਨਾਂ ਦਾ ਕੀ ਸਟੇਟਸ ਹੈ ਹੁਣ? ਸਿਮਰਤ ਸਾਹਿਬ, ਅੱਜ ਇਸ ਹਫਤੇ ਦੇ ਵਿੱਚ ਸਾਡੀਆਂ 3 ਅਪਰੂਵਲਸ ਆਈਆਂ LMIA ਦੀਆਂ। ਚਲੋ ਜੀ, ਵਧਾਈਆਂ। ਸੋ LMIAs ਉਸੇ ਤਰ੍ਹਾਂ ਪ੍ਰੋਸੈਸ ਹੋ ਰਹੀਆਂ, ਉਸੇ ਤਰ੍ਹਾਂ ਹੋ ਰਹੀਆਂ, ਪ੍ਰੋਵਾਈਡਡ ਇਟ ਇਜ਼ ਡਨ ਰਾਈਟ। अब ਤੁਹਾਡਾ ਇੰਪਲੋਇਰ ਕਿਹੜੀ ਜੌਬ ਨੂੰ ਹਾਈਲਾਈਟ ਕਰ ਰਿਹਾ, ਕਿਹੜੀ ਜੌਬ ਵਾਸਤੇ ਐਡਵਰਟਾਈਜ਼ ਕਰ ਰਿਹਾ, ਉਹਨੂੰ ਕਿਹੜੀਆਂ ਪੋਜੀਸ਼ਨਸ ਚਾਹੀਦੀਆਂ, ਉਹਨੂੰ ਲਿਟਰਲੀ ਕਿਸ ਤਰ੍ਹਾਂ ਪੋਜੀਸ਼ਨਸ ਚਾਹੀਦੀਆਂ ਹੈਗੀਆਂ, ਆ ਸਾਰਾ ਉਹਨਾਂ ਨੂੰ ਐਕਸਪਲੇਨ ਕਰਨਾ ਪਏਗਾ ਸਰਵਿਸ ਕੈਨੇਡਾ ਦੇ ਆਫਿਸਰ ਨੂੰ। ਜੇ ਤੁਸੀਂ ਕਹੋਗੇ
ਕਿ ਮੈਂ ਸਿਰਫ ਐਪਲੀਕੇਸ਼ਨ ਭਰ ਕੇ ਪਾਤੀ ਤੇ ਮੈਂ ਐਪਲੀਕੇਸ਼ਨ ਥਰੂ ਹੋ ਜਾਏਗੀ, ਉਹ ਨਹੀਂ ਹੋਣੀ ਜੀ। ਇਟ ਹੈਜ਼ ਟੂ ਬੀ ਡਨ ਵੈਰੀ ਵੈਰੀ ਵਾਈਸਲੀ, ਐਂਡ ਤੁਹਾਡੇ ਜਿਹੜੇ ਕੰਸਲਟੈਂਟਸ ਹੈਗੇ ਨੇ, ਹੀ ਹੈਜ਼ ਟੂ ਡੂ ਸਮ ਐਕਸਟਰਾ ਐਫਰਟਸ ਐਟ ਦਿਸ ਪੁਆਇੰਟ ਆਫ ਟਾਈਮ, ਤਾਂ ਕਿ ਮਤਲਬ ਇਹ ਬਹੁਤ ਚੀਜ਼ ਜ਼ਿਆਦਾ ਜ਼ਰੂਰੀ ਹੈ ਵੀ ਜਿਸ ਤੋਂ ਤੁਸੀਂ ਸੇਵਾ ਲੈ ਰਹੇ ਹੋ ਉਹਨੂੰ ਪੂਰੀ ਉਸ ਚੀਜ਼ ਦੀ ਨੌਲੇਜ ਹੋਵੇ। ਸਿਮਰਤ ਸਾਹਿਬ, ਇਹਦੇ 'ਚ ਕੋਈ ਸ਼ੱਕ ਨਹੀਂ। ਉਹਦਾ ਰੀਜ਼ਨ ਹੈਗਾ ਕਿ ਕੱਲਾ ਤੁਸੀਂ ਐਪਲੀਕੇਸ਼ਨ ਭਰ ਕੇ ਨਹੀਂ ਪਾਣੀ, ਜੇ ਐਪਲੀਕੇਸ਼ਨ ਭਰ ਕੇ ਪਾਣੀ ਹੋਵੇ ਤਾਂ ਤੁਸੀਂ ਆਪ ਵੀ ਪਾ ਸਕਦੇ ਹੈਗੇ ਹੋ। ਤੁਸੀਂ ਜਦੋਂ ਕਿਸੇ ਪ੍ਰੋਫੈਸ਼ਨਲ ਦੀ ਹੈਲਪ ਲੈ ਰਹੇ ਹੋ ਤਾਂ ਉਹਦੇ ਵਾਸਤੇ ਲੈ ਰਹੇ ਹੋ ਤਾਂ ਕਿ ਉਹ ਪ੍ਰੋਫੈਸ਼ਨਲੀ ਤੁਹਾਨੂੰ ਗਾਈਡ ਕਰ ਰਿਹਾ ਤੁਹਾਡੀ ਐਪਲੀਕੇਸ਼ਨ ਪ੍ਰੋਸੈਸ ਕਰਾਉਣ ਵਾਸਤੇ। ਸੋ ਐਸੇ ਵਾਸਤੇ ਅਸੀਂ ਇੰਪਲੋਇਰਸ ਨੂੰ ਕਹਿੰਦੇ ਹਾਂ ਕਿ ਜੇ ਤੁਸੀਂ LMIA ਦੀ ਐਪਲੀਕੇਸ਼ਨ ਪ੍ਰੋਸੈਸ ਕਰਾਉਣੀ ਹੈ, ICC ਇਮੀਗ੍ਰੇਸ਼ਨ ਦੇ ਕੋਲ ਪ੍ਰੋਵਨ ਟਰੈਕ ਰਿਕਾਰਡ ਹੈਗਾ, ਪ੍ਰੋਵਨ ਟੀਮ ਹੈਗੀ ਹੈ ਜਿਹੜੀ ਇਹੋ ਜਿਹੀ ਐਪਲੀਕੇਸ਼ਨ, ਅਸੀਂ ਵੀ ਹੈਵ ਨਾਟ ਲੋਸਟ ਅ ਸਿੰਗਲ ਐਪਲੀਕੇਸ਼ਨ ਸੋ ਫਾਰ ਜਿਹਦੇ 'ਚ ਅਸੀਂ LMIA ਲੈਂਡ ਦੇ ਵਿੱਚ ਸਕਸੈਸਫੁਲ ਨਹੀਂ ਹੋਏ। ਐਸੇ ਕਰਕੇ ਅਸੀਂ ਕੌਨਫੀਡੈਂਟਲੀ ਆ ਕੇ ਔਨ 에ਅਰ ਆ ਕੇ ਗੱਲ ਕਰਦੇ ਹਾਂ, ਬਿਕੋਜ਼ ਵੀ ਨੋ ਹਾਊ ਦਿਸ ਹੈਜ਼ ਟੂ ਬੀ ਡਨ। ਸਰਵਿਸ ਕੈਨੇਡਾ ਆਫਿਸਰ ਕਿਹੜੇ ਐਡਵਰਟਾਈਜ਼ਮੈਂਟਸ ਦੇਖਣਾ ਚਾਹੁੰਦਾ, ਕਿਸ ਤਰ੍ਹਾਂ ਐਫਰਟਸ ਦੇਖਣਾ ਚਾਹੁੰਦਾ, ਉਹ ਸਾਰੇ ਅਸੀਂ ਇੰਪਲੋਇਰ ਦੇ ਉਹ ਐਫਰਟਸ ਦੇ ਵਿੱਚ ਉਹਦੀ ਹੈਲਪ ਕਰਦੇ ਹਾਂ ਕਿ ਐਂਡ ਗਾਈਡ ਕਰਦੇ ਹਾਂ ਪੂਰੀ ਐਪਲੀਕੇਸ਼ਨ ਪ੍ਰੋਸੈਸ ਦੇ ਵਿੱਚ। ਓਕੇ ਸਿਮਰਨ ਸਾਹਿਬ, ਹੁਣ ਵਾਪਸ ਆ ਗਏ ਜੀ। ਜਿਹੜੇ ਵੀ ਬੱਚੇ ਗ੍ਰੇਡ 12 ਕਰਕੇ ਇੰਪਲੋਇਰ ਦੇ ਨਾਲ ਕੰਮ ਕਰ ਰਹੇ ਨੇ, ਅਸੀਂ ਕਹਾਂਗੇ ਕਿ ਪੂਰੀ ਸਿੰਸੀਅਰਿਟੀ ਨਾਲ ਕੰਮ ਕਰੋ ਤਾਂ ਕਿ ਤੁਹਾਡਾ ਇੰਪਲੋਇਰ ਵੀ ਤੁਹਾਨੂੰ LMIA ਦੇਵੇ। ਐਂਡ ਅੱਜ ਦੀ ਤਰੀਕ ਦੇ ਵਿੱਚ ਵੀ LMIA ਪ੍ਰੋਸੈਸ ਹੋ ਰਹੀਆਂ, ਐਂਡ ਜੇ ਤੁਹਾਨੂੰ ਲੱਗਦਾ ਕਿ ਤੁਹਾਡਾ LMIA ਇੰਪਲੋਇਰ ਨਹੀਂ ਦੇਗਾ ਤੇ ਯੂ ਹੈਵ ਟੂ ਥਿੰਕ ਕਿ ਤੁਹਾਡੇ ਵਾਸਤੇ ਹੋਰ ਕਿਹੜੀਆਂ ਆਪਸ਼ਨਸ ਐਗਜ਼ਿਸਟ ਕਰਦੀਆਂ। ਅਸੀਂ ਬਾਰ-ਬਾਰ ਕਹਿੰਦੇ ਹਾਂ ਕਿ ਸਾਡੇ ਕੋਲ ਕੁਛ ਇੱਕ ਆਪਸ਼ਨਸ ਐਟਲਾਂਟਿਕ ਪ੍ਰੋਵਿੰਸਿਸ ਦੀਆਂ ਹੈਗੀਆਂ। ਬਹੁਤ ਸਾਰੇ ਬੱਚੇ ਸਾਨੂੰ ਪੁੱਛਦੇ ਨੇ ਮੈਨੀਟੋਬਾ ਕੀ ਹਾਲ ਚਾਲ ਹੈ, ਸੈਸਕੈਚੁਅਨ ਕੀ ਹਾਲ ਹੈ ਜੀ। ਬਿਲਕੁਲ ਉੱਥੇ ਵੀ ਜੇ ਤੁਹਾਡਾ ਇੰਪਲੋਇਰ ਤੁਹਾਨੂੰ ਸਪੋਰਟ ਕਰਨ ਵਾਸਤੇ ਤਿਆਰ ਹੈਗਾ ਤੇ ਮੈਨੀਟੋਬਾ, ਸੈਸਕੈਚੁਅਨ ਅੱਜ ਵੀ ਤੁਹਾਨੂੰ ਹੈਲਪਫੁਲ ਰਹਿਣਗੇ। ਬਟ ਇੱਕ ਚੀਜ਼ ਯਾਦ ਰੱਖਿਓ ਕਿ ਮੈਨੀਟੋਬਾ ਐਂਡ ਸੈਸਕੈਚੁਅਨ ਦੇ ਵਿੱਚ ਲੋਕਲ ਸਟੂਡੈਂਟਸ ਨੂੰ ਪ੍ਰੈਫਰੈਂਸ ਦਿੱਤੀ ਜਾ ਰਹੀ ਹੈ, ਜਿਹੜੇ ਲੋਕਲ ਉੱਥੇ ਪੜ੍ਹੇ ਨੇ, ਉੱਥੇ ਰਹਿੰਦੇ ਪਏ ਨੇ, ਉਹਨਾਂ ਨੂੰ ਪ੍ਰੈਫਰੈਂਸ ਦਿੱਤੀ ਜਾ ਰਹੀ ਹੈ। ਬਟ ਜੇ ਤੁਹਾਡਾ ਇੰਪਲੋਇਰ ਸਪੋਰਟ ਕਰਦਾ ਤੇ ਤੁਹਾਡੀ ਐਪਲੀਕੇਸ਼ਨ ਮੈਨੀਟੋਬਾ, ਸੈਸਕੈਚੁਅਨ ਦੇ ਵਿੱਚ ਵੀ ਪ੍ਰੋਸੈਸ ਹੋ ਰਹੀ ਹੈ। ਹੁਣ ਆ ਗਈ ਹੈ ਜੀ ਐਟਲਾਂਟਿਕ ਪ੍ਰੋਵਿੰਸਿਸ ਦੀ। ਸਿਮਰਤ ਸਾਹਿਬ, ਸਾਡੇ ਕੋਲ ਹੌਸਪਿਟੈਲਿਟੀ ਸੈਕਟਰ ਦੀਆਂ ਹਲੇ ਵੀ ਕੁਝ ਓਪਨਿੰਗਸ ਮੌਜੂਦ ਹੈ। ਇਹ ਜਿਹੜੀਆਂ ਹੈਗੀਆਂ ਨੋਵਾ ਸਕੋਸ਼ੀਆ, ਨਿਊ ਬ੍ਰਾਂਸਵਿਕ ਐਂਡ ਨਿਊ ਫਾਊਂਡਲੈਂਡ ਲੈਬਰਾਡੋਰ ਦੀਆਂ ਹੈਗੀਆਂ। ਪ੍ਰਿੰਸ ਐਡਵਰਡ ਆਈਲੈਂਡ, ਵੀ ਆਰ ਨਾਟ ਟੂ ਫੈਨ ਆਫ ਪ੍ਰਿੰਸ ਐਡਵਰਡ ਆਈਲੈਂਡ। ਦਾ ਰੀਜ਼ਨ ਇਜ਼ ਇਟ ਇਜ਼ ਐਨ ਅਮੇਜ਼ਿੰਗ ਪ੍ਰੋਵਿੰਸ, ਬਟ ਉਹਦਾ ਛੋਟਾ ਪ੍ਰੋਵਿੰਸ ਹੈਗਾ। ਉੱਥੇ ਜਿਹੜਾ ਕੋਟਾ PNP ਦਾ ਹੈਗਾ ਉਹ ਰਿਲੇਟਿਵਲੀ ਸਮਾਲ ਹੈਗਾ। ਉਹ 700 ਐਪਲੀਕੇਸ਼ਨ ਪੂਰੇ ਸਾਲ ਦੀਆਂ ਪ੍ਰੋਸੈਸ ਹੁੰਦੀਆਂ ਹੈਗੀਆਂ ਜੀ। ਨਾਲ ਦੀ ਨਾਲ ਉੱਥੇ ਬੱਚੇ ਇੰਨੇ ਕੁ ਵੱਡੀ ਤਾਦਾਦ ਦੇ ਵਿੱਚ ਮੂਵ ਕੀਤੇ ਨੇ ਕਿ ਉਹਨਾਂ ਨੂੰ ਲੱਗਦਾ ਕਿ 6 ਮਹੀਨੇ ਦੀ ਜੌਬ ਕੀਤੀ ਤਾਂ ਅਸੀਂ ਬਟ ਉੱਥੇ ਜੌਬ ਮਿਲੇਗੀ ਤਾਂ ਹੀ ਤੁਸੀਂ ਕੁਆਲੀਫਾਈ ਕਰੋਗੇ। ਸਾਨੂੰ ਬਹੁਤ ਸਾਰੀ ਕਾਲਸ PI ਤੋਂ ਆਉਂਦੀਆਂ ਹੈਗੀਆਂ ਕਿ ਸਾਡੇ ਵਾਸਤੇ ਕੋਈ ਆਪਸ਼ਨ ਲੱਭ ਦਿਓ, ਤੇ ਅਸੀਂ ਕਹਿੰਦੇ ਆਪਣਾ CV ਫਾਰਵਰਡ ਕਰੋ। ਸੋ ਜਿੰਨੇ ਵੀ ਬੱਚੇ ਇਸ ਤਰ੍ਹਾਂ ਦੀ ਮੈਨੂੰ ਪਿੱਛੇ ਜੇ ਮੈਨੂੰ ਵੀ ਸੁਣਨ ਚ ਮਿਲਿਆ ਸੀ, ਜਦੋਂ ਨੋਵਾ ਸਕੋਸ਼ੀਆ ਨੇ ਉਧਰ ਵੀ ਇਸੇ ਤਰ੍ਹਾਂ ਹੀ ਹੋ ਰਿਹਾ ਵੀ ਉੱਥੇ ਜਿਹੜੀਆਂ ਜੌਬਸ ਓਪਨਿੰਗ ਘੱਟ ਨੇ ਤੇ ਬੱਚੇ ਜ਼ਿਆਦਾ ਜਾ ਰਹੇ ਨੇ, ਕਿ ਉੱਥੇ ਵੀ ਐਸੀ ਪ੍ਰੋਬਲਮ ਦੇਖਣ ਨੂੰ ਮਿਲ ਰਹੀ ਹੈ। ਹਾਂਜੀ ਬਿਲਕੁਲ ਸਿਮਰਨ ਸਾਹਿਬ, ਇਹ ਚੀਜ਼ਾਂ ਆ ਜਾਂਦੀਆਂ ਹੈਗੀਆਂ। ਬਟ ਨੋਵਾ ਸਕੋਸ਼ੀਆ ਦੀ ਗੱਲ ਕਰੀਏ, ਅਸੀਂ ਨਿਊ ਫਾਊਂਡਲੈਂਡ ਦੀ ਗੱਲ ਕਰੀਏ, ਨਿਊ ਬ੍ਰਾਂਸਵਿਕ ਦੀ ਗੱਲ ਕਰੀਏ, 350 ਤੋਂ 4500 ਐਪਲੀਕੇਸ਼ਨਸ ਦਾ ਕੋਟਾ ਹੈਗਾ ਸਾਲ ਦਾ। ਸੋ ਵਿਚ ਇਜ਼ ਸਟਿਲ ਅ ਵੈਰੀ ਗੁੱਡ ਨੰਬਰ, ਹੈ ਨਾ। 600 ਨਾਲੋਂ ਜਾਂ 6.5 ਨਾਲੋਂ ਤੇ 3,500 ਜਾਂ 4500 ਬਹੁਤ ਵੱਡਾ ਕੋਟਾ ਹੈਗਾ। ਸੋ ਦੈਟ ਇਜ਼ ਦ ਰੀਜ਼ਨ ਅਸੀਂ ਰਿਕਮੈਂਡ ਕਰਦੇ ਹਾਂ ਕਿ ਗੋ ਟੂ ਥੀਸ ਪ੍ਰੋਵਿੰਸਿਸ। ਐਂਡ ਅਸੀਂ ਕਹਿੰਦੇ ਹਾਂ ਕਿ ਸਾਨੂੰ ਆਪਣੇ CVs ਫਾਰਵਰਡ ਕਰ ਦਿਓ, ਅਸੀਂ ਤੁਹਾਡੀ ਓਵਰ ਦਾ ਫੋਨ ਉਸ ਇੰਪਲੋਇਰ ਦੇ ਨਾਲ ਇੰਟਰਵਿਊ ਕਰਵਾਵਾਂਗੇ। ਜੇ ਉਹ ਇੰਪਲੋਇਰ ਤੁਹਾਡੇ ਤੋਂ ਸੈਟਿਸਫਾਈ ਹੈਗਾ, ਗੋ ਐਂਡ ਜੁਆਇਨ ਵਿਦ ਦੈਟ ਇੰਪਲੋਇਰ। ਉਹ 40 ਘੰਟੇ ਵੀ ਹੋ ਸਕਦੇ ਆ, 60 ਘੰਟੇ ਵੀ ਤੁਹਾਨੂੰ ਓਵਰ ਟਾਈਮ ਵੀ ਮਿਲ ਸਕਦਾ ਹੈ। ਵਰਕ ਵਿਦ ਦੋਜ਼ ਇੰਪਲੋਇਰਸ ਐਂਡ ਤੁਸੀਂ 1 ਸਾਲ ਕੰਮ ਕਰਨ ਤੋਂ ਬਾਅਦ PR ਵਾਸਤੇ ਕੁਆਲੀਫਾਈ ਹੋ ਜਾਓਗੇ। ਐਂਡ ਕੁਝ ਇੰਸਟੈਂਸਿਸ ਦੇ ਵਿੱਚ ਈਵਨ 6 ਮਹੀਨੇ, ਈਵਨ ਨੋਵਾ ਸਕੋਸ਼ੀਆ, ਨਿਊ ਬ੍ਰਾਂਸਵਿਕ, ਨਿਊ ਫਾਊਂਡਲੈਂਡ ਦੇ ਵਿੱਚ 6 ਮਹੀਨੇ ਦੇ ਬਾਅਦ ਵੀ, ਐਟਲਾਂਟਿਕ ਦੇ ਅਗਲੇ ਬਾਕੀ ਪ੍ਰੋਵਿੰਸਿਸ ਦੇ ਵਿੱਚ ਤੁਸੀਂ 6 ਮਹੀਨੇ ਬਾਅਦ ਵੀ ਕੁਆਲੀਫਾਈ ਕਰ ਸਕਦੇ ਹੋ, ਪ੍ਰੋਵਾਈਡਡ ਤੁਹਾਡੇ ਕੋਲ ਪਿਛਲਾ ਐਕਸਪੀਰੀਅੰਸ ਵੀ ਹੌਸਪਿਟੈਲਿਟੀ ਸੈਕਟਰ ਦਾ ਹੈਗਾ। ਸੋ ਆਹ ਸਾਰੀਆਂ ਚੀਜ਼ਾਂ ਮੈਟਰ ਕਰਦੀਆਂ। ਐਸੇ ਵਸੀ ਕਹਿੰਦੇ ਹਾਂ ਅਸੀਂ ਫॉर ਅ ਫ੍ਰੀ ਕੰਸਲਟੇਸ਼ਨ ਔਰ ਅ ਪੇਡ ਕੰਸਲਟੇਸ਼ਨ। ਜੇ 2-3 ਕੁਐਸਚਨ ਹੈਗੀ ਹੈ, ਤੁਹਾਡੀ ਕੰਸਲਟੇਸ਼ਨ ਐਬਸੋਲੂਟਲੀ ਫ੍ਰੀ ਹੈ। ਬਟ ਇਫ ਯੂ ਵਾਂਟ ਟੂ ਡਿਸਕਸ ਇਨ ਡੈਪਥ 15-20 ਮਿੰਟ, ਅੱਧਾ ਘੰਟਾ ਲੈਣਾ ਚਾਹੁੰਦੇ ਹੋ, ਦੈਨ ਇਟ ਇਜ਼ ਬੈਟਰ ਕਿ ਤੁਸੀਂ ਪੇਡ ਕੰਸਲਟੇਸ਼ਨ ਸਾਡੇ ਤੋਂ ਲਓ, ਤਾਂ ਕਿ ਅਸੀਂ ਤੁਹਾਡੇ ਤੋਂ ਸਾਰੀਆਂ ਆਪਸ਼ਨਸ ਤੁਹਾਡੇ ਵਾਸਤੇ ਜਿਹੜੀਆਂ ਬੈਸਟ ਵਰਕ ਹੋ ਸਕਦੀਆਂ ਉਹ ਤੁਹਾਡੇ ਨਾਲ ਡਿਸਕਸ ਕਰੀਏ। ਉਹ ਜੇ ਤੁਸੀਂ ਪੇਡ ਕੰਸਲਟੇਸ਼ਨ ਲੈਂਦੇ ਹੋ, ਅਸੀਂ ਤੁਹਾਡੇ ਤੋਂ ਪਹਿਲੇ ਤੁਹਾਡੀ ਇਨਫੋਰਮੇਸ਼ਨ ਮੰਗਵਾ ਲੈਂਦੇ ਹਾਂ, ਅਸੀਂ ਅਸੈਸ ਕਰ ਲੈਂਦੇ ਹਾਂ। ਫਿਰ ਤੁਸੀਂ 10 ਕੁਐਸਚਨ ਪੁੱਛਣੇ ਹੋਣ, 20 ਕੁਐਸਚਨ ਪੁੱਛਣੇ ਹੋਣ, 50 ਕੁਐਸਚਨ ਪੁੱਛਣੇ ਹੋਣ, ਵੀ ਵਿਲ ਆਨਸਰ ਆਲ ਯੂਰ ਕੁਐਰੀਜ਼ ਵਨ ਬਾਏ ਵਨ। ਬਾਕੀ ਇਹ ਵੀ ਹੈ ਵੀ ਜੇ ਹੁਣ ਤੁਸੀਂ ਪੇਡ ਕੰਸਲਟੇਸ਼ਨ ਲੈ ਲਈ, ਤੁਹਾਨੂੰ ਵੀ ਕੌਨਫੀਡੈਂਟ ਹੋਊਗਾ ਵੀ ਹਾਂ ਜਿਹੜੀ ਚੀਜ਼ ਅਸੀਂ ਇਨਫੋਰਮੇਸ਼ਨ ਲਈ ਆ ਉਹ ਬਿਲਕੁਲ ਠੀਕ ਹੈ, ਤੇ ਉਸੇ ਹਿਸਾਬ ਨਾਲ ਤੁਸੀਂ ਆਪਣਾ ਕੰਮ ਵੀ ਕਰਵਾਓਗੇ। ਅੱਛਾ ਮੈਨੂੰ ਐਬਸੋਲੂਟਲੀ ਇੱਥੇ ਮੈਂ ਇੱਕ ਚੀਜ਼ ਜ਼ਰੂਰ ਐਡ ਕਰੂੰਗਾ। ਬਿਲਕੁਲ ਤੁਸੀਂ ਠੀਕ ਕਹਿ ਰਹੇ ਹੋ। ਉਹਦਾ ਰੀਜ਼ਨ ਹੈ ਕਿ ਅਸੀਂ ਪਹਿਲੇ ਡਾਕੂਮੈਂਟੇਸ਼ਨਸ, ਪਹਿਲੀ ਇਨਫੋਰਮੇਸ਼ਨ ਬੁਲਾ ਕੇ ਸਾਰਾ ਕੁਝ ਅਸੈਸ ਕਰ ਲੈਂਦੇ ਹਾਂ ਕਿ ਕਿਹੜਾ ਪ੍ਰੋਗਰਾਮ ਇਹਨਾਂ ਵਾਸਤੇ ਵਰਕ ਕਰੇਗਾ, ਕਿਹੜਾ ਨਹੀਂ ਕਰੇਗਾ। ਐਂਡ ਬਾਅਦ ਚੋਂ ਜਦੋਂ ਸਰਵਿਸਿਜ਼ ਸਾਡੇ ਤੋਂ ਲੈਂਦੇ ਹੈਗੇ ਨੇ ਕੋਈ ਵੀ ਐਪਲੀਕੈਂਟ, ਕੋਈ ਵੀ ਸਟੂਡੈਂਟ ਜਾਂ ਕੋਈ ਵੀ ਐਪਲੀਕੈਂਟ, ਤੇ ਅਸੀਂ ਜਿਹੜੀ ਕੰਸਲਟੇਸ਼ਨ ਫੀਸ ਤੁਸੀਂ ਪੇ ਕੀਤੀ ਉਹ ਅਸੀਂ ਡਿਡਕਟ ਕਰ ਦਿੰਦੇ ਹਾਂ ਪ੍ਰੋਫੈਸ਼ਨਲ ਸਰਵਿਸਿਜ਼ ਦੇ ਵਿੱਚ, ਉਹਦੇ ਵਿੱਚ ਐਡਜਸਟ ਕਰ ਲੈਂਦੇ ਹਾਂ। ਅੱਛਾ ਮਨੂ ਜੀ, ਆਪਣਾ ਜਿਹੜਾ ontario PNP ਪ੍ਰੋਗਰਾਮ ਹੈ ਉਹਦੇ ਬਾਰੇ ਵੀ ਥੋੜੀ ਅਪਡੇਟ ਦਿਓ, ਉਹਦੇ ਵਿੱਚ ਕੀ ਚੱਲ ਰਿਹਾ? ontario PNP
ਦੇ ਵਿੱਚ ਪਿੱਛੇ ਇਹ ਵੀ ਕਾਫੀ ਕੈਸ ਰਹੀਆਂ ਚੱਲ ਰਹੀਆਂ ਸੀ ਜੀ, ਕੀ ਡਿਵੈਲਪਮੈਂਟਸ ਆ ਰਹੀਆਂ ਜੀ, ਕੀ ਨਵਾਂ ਆ ਗਿਆ ਹੈਗਾ, ਦੁਬਾਰਾ ਐਪਲੀਕੇਸ਼ਨਾਂ ਖੁੱਲ ਰਹੀਆਂ, ਐਪਲੀਕੇਸ਼ਨਾਂ ਖੁੱਲੀਆਂ ਹੋਈਆਂ ਜੀ। ਐਪਲੀਕੇਸ਼ਨ ਅੱਜ ਵੀ ਇਨ ਡਿਮਾਂਡ ਕੈਟੇਗਰੀ ਦੇ ਵਿੱਚ ਜਾਂ ਫ੍ਰੈਂਚ ਸਪੀਕਿੰਗ ਦੇ ਵਿੱਚ ਉਸੇ ਤਰ੍ਹਾਂ ਐਕਸੈਪਟ ਹੋ ਰਹੀਆਂ ਹੈਗੀਆਂ। ਹੁਣ ਅਸੀਂ ਜੇ ਗੱਲ ਕਰੀਏ ਇਨ ਡਿਮਾਂਡ ਕੈਟੇਗਰੀ ਦੇ ਵਿੱਚ, ਇਨ ਡਿਮਾਂਡ ਕੈਟੇਗਰੀ ਦੇ ਵਿੱਚ ਭਾਜੀ ਪਹਿਲੇ ਟਰੱਕ ਡਰਾਈਵਰ ਸੀਗੇ, ਫਾਰਮ ਵਰਕਰ ਸੀਗੇ, ਕੰਸਟਰਕਸ਼ਨ ਲੇਬਰ ਸੀਗੇ, ਹਾਰਵੈਸਟ ਲੇਬਰ ਸੀਗੇ, ਬੁਚਰ ਸੀਗੇ, ਇਹਨਾਂ ਦੀ ਐਪਲੀਕੇਸ਼ਨਸ ਦਾ ਪ੍ਰੋਸੈਸ ਹੋ ਹੀ ਰਹੀਆਂ ਸੀਗੀਆਂ। ਬਟ ਹੁਣ ਕੁਛ ਇੱਕ ਹੋਰ ਆਕੂਪੇਸ਼ਨਸ ਐਡ ਕਰਤੇ ਗਏ ਨੇ, ਜਿਸ ਤਰ੍ਹਾਂ ਮਸ਼ੀਨ ਆਪਰੇਟਰਸ ਹੋ ਗਏ, ਮਸ਼ੀਨ ਟੂਲ ਆਪਰੇਟਰਸ ਹੋ ਗਏ, ਵੁੱਡ ਵਰਕਿੰਗ ਆਪਰੇਟਰਸ ਹੋ ਗਏ, ਇਲੈਕਟ੍ਰੋਨਿਕ ਹੈਂਡਲਰਸ ਹੋ ਗਏ, ਮਕੈਨੀਕਲ ਅਸੈਂਬਲਰਸ ਹੋ ਗਏ, ਇੰਡਸਟਰੀਅਲ ਪੇਂਟਰਸ ਹੋ ਗਏ, ਫਿਨਿਸ਼ਰਸ ਹੋ ਗਏ। ਆਹ ਸਾਰੀਆਂ ਐਪਲੀਕੇਸ਼ਨਸ ਐਡ ਕਰ ਦਿੱਤੀਆਂ, ਇਹ ਸਾਰੇ ਆਕੂਪੇਸ਼ਨਸ ਐਡ ਕਰ ਦਿੱਤੇ ਗਏ ਨੇ 94 ਐਂਡ 92 ਦੇ ਐਪਲੀਕੇਸ਼ਨਸ ਹੋਰ ਐਕਸੈਪਟ, ਹੋਰ ਇਹ ਕੋਟਾ ਹੋਰ ਵਧਾ ਦਿੱਤਾ ਗਿਆ। ਬਾਕੀ ਜਿਹੜੀਆਂ ਇਨ ਡਿਮਾਂਡ ਐਪਲੀਕੇਸ਼ਨਸ ਅੱਜ ਵੀ ਉਸੇ ਤਰ੍ਹਾਂ ਪ੍ਰੋਸੈਸ ਹੋ ਰਹੀਆਂ ਹੈਗੀਆਂ। ਜੇ ਤੁਹਾਡਾ EMPLOYER ਇਹਨਾਂ ਸਟਰੀਮਸ ਦੇ ਵਿੱਚ ਤੁਹਾਨੂੰ ਹੈਲਪ ਕਰਨ ਵਾਸਤੇ ਤਿਆਰ ਹੈਗਾ, ਟਰੱਕ ਡਰਾਈਵਰ ਹੈਗੇ ਹੋ ਤੁਸੀਂ, ਹੋਮ ਕੇਅਰ ਵਰਕਰ ਹੈਗੇ ਹੋ, ਹੋਮ ਵਰਕਰ ਹੈਗੇ ਹੋ, ਨਰਸ ਏਡਸ ਹੈਗੇ ਹੋ, ਹੋਮ ਸਪੋਰਟ ਵਰਕਰ ਹੈਗੇ ਹੋ, ਤੇ ਤੁਹਾਡੀ ਐਪਲੀਕੇਸ਼ਨ ਇਹਨਾਂ ਟ੍ਰੇਡਸ ਦੇ ਵਿੱਚ ਵਰਕ ਹੋ ਸਕਦੀ ਹੈ, ਪ੍ਰੋਵਾਈਡਡ EMPLOYER ਤੁਹਾਡਾ ਕੁਆਲੀਫਾਈ ਹੁੰਦਾ ਹੋਵੇ। ਹੁਣ EMPLOYER ਕੁਆਲੀਫਾਈ ਹੋਣ ਵਾਸਤੇ ਕੀ ਹੈਗਾ ਕਿ ਉਹਦਾ ਰੈਵਨਿਊ ਜਿਹੜਾ ਹੈਗਾ ਪਿਛਲੇ 3 ਸਾਲਾਂ ਦਾ ਹਰ ਸਾਲ ਦਾ 1 ਮਿਲੀਅਨ ਤੋਂ ਉੱਪਰ ਹੋਣਾ ਚਾਹੀਦਾ। ਦੂਸਰਾ 5 ਫੁੱਲ ਟਾਈਮ PR ਕੈਨੇਡੀਅਨ ਉਹਨਾਂ ਦੇ ਕੋਲ ਫੁੱਲ ਟਾਈਮ EMPLOYEES ਹੋਣੇ ਚਾਹੀਦੇ ਨੇ। ਜੇ ਆਹ ਰਿਕੁਆਇਰਮੈਂਟਸ ਮੀਟ ਹੋ ਰਹੀਆਂ ਤੇ ਤੁਹਾਡਾ EMPLOYER ਤੁਹਾਨੂੰ 9 ਮਹੀਨੇ ਕੰਮ ਕਰਨ ਤੋਂ ਬਾਅਦ ਇਹਨਾਂ ਸਟਰੀਮਸ ਦੇ ਵਿੱਚ ਕੁਆਲੀਫਾਈ ਕਰਵਾ ਸਕਦਾ ਹੈਗਾ। ਅੱਛਾ ਮਨੂ ਜੀ, ਜਾਂਦੇ ਜਾਂਦੇ ਤੁਸੀਂ ਬਿਜ਼ਨਸ ਕਲਾਸ ਬਾਰੇ ਵੀ ਥੋੜੀ ਜਿਹੀ ਇਨਫੋਰਮੇਸ਼ਨ ਦੇ ਦਿਓ, ਉਹਦੇ ਵਿੱਚ ਕੀ ਚੱਲ ਰਿਹਾ? ਸਿਮਰਤ ਜੀ, ਬਿਜ਼ਨਸ ਕਲਾਸ ਦੇ ਵਿੱਚ ਅੱਜ ਵੀ ਐਪਲੀਕੇਸ਼ਨਸ ਪ੍ਰੋਸੈਸ ਹੋ ਰਹੀਆਂ। ਦਾ ਰੀਜ਼ਨ ਇਜ਼ ਕਿ ਗਵਰਨਮੈਂਟ ਨੂੰ ਨਜ਼ਰ ਆ ਰਿਹਾ, ਸਾਡੇ ਕੋਲ ਸਾਡੇ ਜਿਹੜੇ ਇਮੀਗ੍ਰੇਸ਼ਨ ਮਿਨਿਸਟਰ ਸਾਹਿਬ ਹੈ ਨਾ, ਮਾਰਕੋ ਮੈਡੀਸਿਨੋ, ਉਹਨਾਂ ਨੇ ਬਾਰ-ਬਾਰ ਸਟੇਟਮੈਂਟਸ ਦੇ ਰਹੇ ਨੇ ਇਮੀਗ੍ਰੈਂਟਸ ਆਰ ਵੈਲਕਮ ਟੂ ਕੈਨੇਡਾ। ਖਾਸ ਕਰ ਜਦੋਂ US ਨੇ ਬੰਦ ਕਰ ਦਿੱਤਾ, ਸਾਰੀ ਚੀਜ਼ਾਂ ਹਾਲਟ ਕਰ ਦਿੱਤੀਆਂ, ਇਮੀਗ੍ਰੇਸ਼ਨ ਪ੍ਰੋਸੈਸਸ ਹਾਲਟ ਕਰ ਦਿੱਤੇ ਨੇ, ਕੈਨੇਡਾ ਇਜ਼ ਸਟਿਲ ਲੁਕਿੰਗ ਫॉर ਬੈਸਟ ਇਨਵੈਸਟਰਸ ਟੂ ਕਮ ਇਨ ਟੂ ਕੈਨੇਡਾ, ਇਨਵੈਸਟ ਮਨੀ, ਇਮੀਗ੍ਰੈਂਟਸ ਟੂ ਕਮ ਇਨ ਐਂਡ ਇਨਵੈਸਟ ਮਨੀ, ਐਂਡ ਦੇ ਵਾਂਟ ਕਿ ਇਹੋ ਜਿਹੇ ਸਕਿਲਡ ਵਰਕਰ, ਇਹੋ ਜਿਹੇ ਟ੍ਰੇਡ ਵਰਕਰਸ ਆਨ ਕੈਨੇਡਾ ਜਿਹੜੀ ਸਾਡੀ ਸ਼ਾਰਟੇजेस ਹੈਗੀਆਂ, ਤਾਂ ਕਿ ਸਾਡੀ ਕੰਟਰੀ ਬੈਕ ਔਨ ਟਰੈਕ ਇਮੀਡੀਏਟਲੀ ਆ ਸਕੇ। ਹੁਣ ਜਦੋਂ ਵੀ ਇਨਵੈਸਟਰ ਆਏਗਾ ਭਾਜੀ, ਇਨਵੈਸਟਰ ਆਉਣ ਦੇ ਨਾਲ ਕੀ ਹੈਗਾ ਜੀ, ਇਨਵੈਸਟਰ ਆ ਕੇ ਆਪਣਾ ਇੰਥੂਜ਼ੀਆਜ਼ਮ ਲੈ ਕੇ ਆਉਂਦਾ, ਇੱਕ ਨਵੀਂ એનર્ਜੀ ਲੈ ਕੇ ਆ ਰਿਹਾ, ਈਵਨ ਫॉर दैट ਮੈਟਰ ਈਵਨ ਹਰ ਇਮੀਗ੍ਰੈਂਟ ਲੈ ਕੇ ਆ ਰਿਹਾ। ਬਟ ਇਨਵੈਸਟਰ ਪੈਸੇ ਲੈ ਕੇ ਆ ਰਿਹਾ, ਪੈਸੇ ਲਿਆ ਕੇ ਉਹ ਇੱਥੇ ਇਨਵੈਸਟ ਕਰ ਰਿਹਾ, ਕਿਸੇ ਬਿਜ਼ਨਸ ਨੂੰ ਬਾਏ ਕਰ ਰਿਹਾ, ਉਹ ਬਿਜ਼ਨਸ ਬਾਏ ਕਰ ਰਿਹਾ, ਉਹ ਰਨ ਕਰ ਰਿਹਾ, ਰਨ ਕਰਨ ਦੇ ਨਾਲ ਨਾਲ ਉਹ ਆਪਣੀ ਘਰ ਲੈ ਰਿਹਾ, ਇੱਥੇ ਇਕਨੋਮੀ ਦੇ ਵਿੱਚ ਆਪਣਾ ਪੂਰਾ ਕੰਟਰੀਬਿਊਟ ਕਰ ਰਿਹਾ, ਉਸ ਤੋਂ ਬਾਅਦ ਜੌਬ ਕ੍ਰੀਏਟ ਕਰ ਰਿਹਾ ਲੋਕਲਸ ਵਾਸਤੇ। ਇਹ ਸਭ ਤੋਂ ਵੱਡੀ ਚੀਜ਼ ਹੈਗੀ ਹੈ। ਅੱਜ ਦੀ ਤਰੀਕ ਦੇ ਵਿੱਚ ਜੇ ਬਿਜ਼ਨਸਮੈਨ ਦੀ ਗੱਲ ਕਰੀਏ, ਬੇਇੰਤਹਾ ਆਪਸ਼ਨਸ ਐਗਜ਼ਿਸਟ ਕਰ ਰਹੀਆਂ। ਅਸੀਂ ਓਨਰ ਆਪਰੇਟਰ ਦੀ ਗੱਲ ਕਰ ਲਈਏ, ਅਸੀਂ ਸਟਾਰਟਅਪ ਵੀਜ਼ਾ ਦੀ ਗੱਲ ਕਰ ਲਈਏ, ਅਸੀਂ ਐਂਟਰਪ੍ਰੀਨਿਓਰਸ PNPs ਦੀ ਗੱਲ ਕਰ ਲਈਏ, ਤਾਂ ਆਪਸ਼ਨਸ ਬਹੁਤ ਸਾਰੀਆਂ ਹੈਗੀਆਂ। ਅੱਜ ਥੋੜਾ ਜਿਹਾ ਟੱਚ ਸਕਿਲਡ ਸਟਾਰਟਅਪ ਨੂੰ ਜ਼ਰੂਰ ਕਰਨਾ ਚਾਹਾਂਗਾ। ਸਟਾਰਟਅਪ ਇੱਕ ਇਹੋ ਜਿਹਾ ਪ੍ਰੋਗਰਾਮ ਹੈਗਾ ਜਿਹਦੇ ਵਿੱਚ ਜੇ ਤੁਹਾਡੇ ਕੋਲ ਆਈਡੀਆ ਹੈਗਾ ਜਿਹੜਾ ਕਲਿੱਕ ਕਰ ਸਕਦਾ ਹੈਗਾ, ਜਿਹੜਾ ਕੰਪਨੀਜ਼ ਬਾਏ ਕਰਨ ਵਾਸਤੇ ਤਿਆਰ ਹੈਗੀਆਂ, ਇਨਵੈਸਟਰ ਬਾਏ ਕਰਨ ਵਾਸਤੇ ਤਿਆਰ ਹੈਗਾ, ਤੇ ਤੁਹਾਡੀ ਐਪਲੀਕੇਸ਼ਨ ਇਸ ਕੈਟੇਗਰੀ ਦੇ ਵਿੱਚ ਪ੍ਰੋਸੈਸ ਹੋ ਸਕਦੀ ਹੈ। ਤੁਹਾਡੇ ਕੋਲ ਜੇ ਐਜੂਕੇਸ਼ਨ ਨਹੀਂ ਵੀ ਹੈਗੀ ਹੈ ਜਾਂ ਗ੍ਰੇਡ 12 ਹੈਗੀ ਹੈ ਜਾਂ ਗ੍ਰੇਡ 12 ਤੋਂ ਘੱਟ ਵੀ ਹੈਗੀ ਹੈ, ਤਾਂ ਵੀ ਤੁਸੀਂ ਸਟਾਰਟਅਪ ਦੇ ਵਿੱਚ ਕੁਆਲੀਫਾਈ ਕਰ ਸਕਦੇ ਹੋ, ਪ੍ਰੋਵਾਈਡਡ ਯੂ ਹੈਵ ਐਨ ਆਈਡੀਆ, ਯੂ ਹੈਵ ਅ ਥਾਟ ਪ੍ਰੋਸੈਸ ਜਿਹੜਾ ਵਰਕ ਕਰ ਸਕਦਾ ਹੈਗਾ, ਐਂਡ ਪੀਪਲ ਆਰ ਰੈਡੀ ਟੂ ਬਾਏ ਦੈਟ ਥਾਟ ਆਫ ਯੋਰਸ, ਦੈਟ ਆਈਡੀਆ ਆਫ ਯੋਰਸ। ਜੇ ਉਹ ਕਰ ਸਕਦੇ ਹੋ, ਈਵਨ 5 ਬੈਂਡਸ ਚਾਹੀਦੇ ਨੇ ਆਈਲੈਟ ਦੇ ਵਿੱਚ, ਐਜੂਕੇਸ਼ਨ ਇਜ਼ ਨਾਟ ਅ ਬਿਗ ਇਸ਼ੂ। ਬਟ ਇੱਥੇ ਸਿਮਰਤ ਭਾਜੀ ਕੁਝ ਐਂਜਲ ਇਨਵੈਸਟਰਸ ਹੈਗੇ ਨੇ, ਉਹ ਜੇ ਤੁਹਾਨੂੰ ਸਪੋਰਟ ਲੈਟਰ ਆਫ ਸਪੋਰਟ ਦੇ ਦਿੰਦੇ ਨੇ ਤੁਹਾਡੇ ਆਈਡੀਆ ਦੇ ਉੱਤੇ, ਤੁਹਾਡੇ ਬਿਜ਼ਨਸ ਪਲਾਨ ਦੇ ਉੱਤੇ, ਤੇ ਐਵਰੀਥਿੰਗ ਵਿਲ ਫਾਲ ਇਨਟੂ ਪਲੇਸ। ਉਹ ਜੇ ਲੈਟਰ ਆਫ ਸਪੋਰਟ ਮਿਲ ਜਾਂਦੀ ਹੈ ਤਾਂ ਤੁਹਾਡੀ ਇਮੀਗ੍ਰੇਸ਼ਨ ਇਜ਼ ਆਲ ਸੈਟ ਐਂਡ ਡਨ, ਤੇ ਤੁਹਾਡੀ 6 ਤੋਂ 8 ਮਹੀਨੇ ਉਸ ਤੋਂ ਬਾਅਦ ਅੱਗੇ ਟਾਈਮ ਲੱਗਦਾ ਹੈਗਾ। ਸੋ ਟੋਟਲ ਸਾਲ ਸਵਾ ਸਾਲ ਦੇ ਵਿੱਚ ਪੂਰੀ ਐਪਲੀਕੇਸ਼ਨ ਤੁਹਾਡੀ ਵਿਦ ਫੈਮਿਲੀ ਪ੍ਰੋਸੈਸ ਹੋ ਸਕਦੀ ਹੈ। ਹੁਣ ਬਹੁਤ ਸਾਰੇ ਐਪਲੀਕੈਂਟਸ ਇਹੋ ਜਿਹੇ ਹੈਗੇ ਨੇ ਜਿਨ੍ਹਾਂ ਦੇ ਕੋਲ ਆਈਡੀਆਜ਼ ਬਹੁਤ ਅੱਛੇ ਹੈਗੇ ਨੇ, ਜਾਂ ਈਵਨ ਕੋਈ ਹਾਈ ਸੀਨੀਅਰ ਡਾਇਰੈਕਟਰ ਲੈਵਲ ਦੀ, ਵਾਈਸ ਪ੍ਰੈਜ਼ੀਡੈਂਟ ਲੈਵਲ ਦੀ ਜੌਬ ਕਰ ਰਿਹਾ, ਦੇ ਆਰ ਰਨਿੰਗ देयर ਕੰਪਨੀਜ਼ ਉਸ ਲੈਵਲ ਤੇ। ਇਨਵੈਸਟਮੈਂਟ ਨਹੀਂ ਵੀ ਹੈਗੀ ਬਟ ਆਈਡੀਆਜ਼ ਤੇ ਹੈਗੇ ਨੇ, ਉਹਨਾਂ ਦੇ ਆਈਡੀਆਜ਼ ਕਰਕੇ ਉਹ ਸਾਰਾ ਕੁਝ ਚੱਲ ਰਿਹਾ ਹੈਗਾ। ਜੇ ਤੁਸੀਂ ਇਫ ਯੂ ਆਰ ਬੇਸਡ ਇਨ ਮਿਡਲ ਈਸਟ, ਇਫ ਯੂ ਆਰ ਬੇਸਡ ਇਨ ਇੰਡੀਆ, ਯੂ ਆਰ ਬੇਸਡ ਇਨ US, ਆਸਟ੍ਰੇਲੀਆ, ਨਿਊਜ਼ੀਲੈਂਡ, ਪਾਕਿਸਤਾਨ, ਐਨੀਵੇਅਰ ਇਨ ਦਾ ਵਰਲਡ, ਤੁਹਾਡੇ ਕੋਲ ਬਿਜ਼ਨਸ ਆਈਡੀਆ ਹੈਗਾ ਜਾਂ ਸੀਨੀਅਰ ਮੈਨੇਜਮੈਂਟ ਪੋਜੀਸ਼ਨ ਤੇ ਕੰਮ ਕਰ ਰਹੇ ਹੋ, ਸਟਾਰਟਅਪ ਇਜ਼ ਵਨ ਵੀਜ਼ਾ ਦੈਟ ਕੈਨ ਵਰਕ ਫॉर ਯੂ। ਉਹਦੇ ਵਾਸਤੇ ਸੈਂਡ ਅਸ ਯੋਰ ਪ੍ਰੋਫਾਈਲ, ਸੈਂਡ ਅਸ ਯੋਰ ਡਿਟੇਲਸ, ਵੀ ਵਿਲ go through your profile, and it is better you take a paid consultation with us, that way we can discuss this process in depth with you। ਉਹਦੇ ਨਾਲ ਕੀ ਹੋਏਗਾ ਕਿ ਤੁਹਾਡੇ ਸਾਰੇ ਡਾਊਟਸ ਕਲੀਅਰ ਹੋ ਜਾਣਗੇ, ਐਂਡ ਅਸੀਂ ਤੁਹਾਡੀ one on one ਐਪਲੀਕੇਸ਼ਨ ਡਿਸਕਸ ਕਰਕੇ ਤੁਹਾਨੂੰ ਦੱਸ ਸਕਾਂਗੇ ਕਿ ਤੁਹਾਡੇ ਵਾਸਤੇ ਆਪਸ਼ਨ ਕਿਹੜੀਆਂ ਐਗਜ਼ਿਸਟ ਕਰਦੀਆਂ। would it be startup, would it be PNP, or would it be owner operator, ਤਾਂ ਕਿ ਅਸੀਂ ਇੱਕ ਇੱਕ ਚੀਜ਼ ਕਲੀਅਰ ਕਰ ਦਈਏ ਭਾਜੀ। ਠੀਕ ਹੈ ਜੀ।
ਮਨੂ ਜੀ ਤੁਹਾਡਾ ਅੱਜ ਦੀ ਜਿਹੜੀ ਵਡਮੁੱਲੀ ਜਾਣਕਾਰੀ ਸਾਂਝੀ ਕਰਨ ਲਈ ਧੰਨਵਾਦ। ਥੈਂਕ ਯੂ। ਅਗਲੇ ਹਫਤੇ ਫਿਰ ਤੁਹਾਡੇ ਨਾਲ ਸਾਂਝ ਪਾਵਾਂਗੇ। ਤੁਸੀਂ ਦੇਖ ਰਹੇ ਸੀ ਚਲੋ ਕੈਨੇਡਾ। ਅਗਲੇ ਹਫਤੇ ਫਿਰ ਤੁਹਾਡੇ ਨਾਲ ਇੱਕ ਨਵਾਂ ਇਮੀਗ੍ਰੇਸ਼ਨ ਟਿਪਸ ਦਾ ਪ੍ਰੋਗਰਾਮ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਦਿਓ ਇਜਾਜ਼ਤ। ਧੰਨਵਾਦ।